छोले और ब्लैक गोश्त, वो 5-3 बोटियां उतरे। अस्सलामुअलैकुम, क्या हाल चाल हैं जी? तबीयत से ठीक है? मैं हूं बासर साबरी और आप मेरा यूट्यूब चैनल देख रहे हैं बख्तू फैमिली वी लग। तो चैनल वाले सब्सक्राइब वाला शुरू मजेदार न्यू वीडियो। तुझे क्या लगा पिछ इन दी हर चीज चेंज हुई पी? क्यों चेंज हुई पी? ओ मैं आया सच जीबो के तू दिल भी दे ताक ले उसी ते हो जरा मैं घरे जाऊंगा और घरे जाना सी ब्लाउज श्रॉक बनावा के और पता नहीं की एक बंदा है मैं नु हूं घर ले के चली गई। चलो जी जी साहब चलिए करा लो मेरे कब सर होगी बट सलाम सलाम है जी उठी हो चलो जी कहा जाना बोल रहे तू पा जाना क्या जाना है अम्मी तुम पता है कि लेट कब सर तो 2 बज गए ने और इतने अपने के चले नो बाहर वाले ने तू से जितने के बैठे हो ये तो जाती है ना साहब आउट हो चलिए आज निकल पहने आ गया अम्मी साहब निकल पाओ और ये मोटरसाइकिल लाने चाबी शरीफ है ओए लग जा चाबी ओए लग गई यार जो फूल वगैरह भी तोड़ लेने अम्मी साहब ने अम्मी जी बाओ बाहर चलिए हां ओए जल्दी जल्दी बैठो ऑडिन मारिए चेक कर चले चले मोटरसाइकिल चलो जी चिट्टा मुर्गा मैं कहना आ जा न्यू पकड़ी जे क्यों अम्मी हैं हां एक राज ब्रेक लेनी पैगी ब्रेक ये वजह तू कि ना इतने अम्मी जान को कम सी तू इस वजह ना घर गई तो मैं जना अज तक बाहर ही खड़ा तो इस वजह ना फिर अम्मी जान तो निकली आ रही आज चलिए चलिए अम्मी चलिए घर पहुँच गए अम्मी साहब दरवाजे खोलते हैं जल्दी जल्दी खोल तो और मैं जना मोटरसाइकिल मारी किक क्योंकि ना ऐ थले ना खाली हैगी ना तो इस वजह ना मैंने ना मोटरसाइकिल एक बार रोकना पैंता है और उस तो बाद जो अगल जाना पैंता है उनकी वजह है कि थले ना खाली डूंगी काफ़ी सारी है तो जो जंप जना यकदम मैं ना लगता ना भी गल छो और एक खाली की वजह तो मेरा शाक टूट गया थोड़ा दिखाना मैं एक बार मैं अंदर जा लगा एक ना एक चीज़ जो मोटरसाइकिल हम टूटी रही पता नहीं की रौला बन गया खोके यानी कि ना यह टुट गया यह चंगा काम बनया भी ना पता नहीं नज़र होगी पता नहीं की बनया सॉरी कोई नहीं लगता और जी मेरा दिल किया कि भाई जान और कबर से रोक के फातह निकाल के फुल पा के फिर अगर जाने लेकिन अम्मी ने क्या भी लेट होंगी भी सुबह आवेंगे क्योंकि सुबह तो जुम्मा तो मुबारक का आखिरी रमजान का जुम्मा है सवेरे इंशाल्लाह हट के सब तरह गया तो उन्हें भी मेरे नाल यो किया कि उन्हें क्या माँ जी नाल तमीज ना गल की मैं भाई जान हथ बन के रिक्वेस्ट करना कि मेरी जो जबान है ना ਇਹ ਇੱਦਾਂ ਹੈਗੀ ਹੈ ਤੁਹਾਨੂੰ ਮੈਂ ਦੱਸਣਾ ਕਿਉਂਕਿ ਨਾ ਪੰਜਾਬ ਵਿੱਚ ਤੁਸੀਂ ਰਹਿੰਦੇ ਹੋ ਨਾ ਅਗਰ ਅਤੇ ਪੰਜਾਬ ਦੇ ਕਿਸੇ ਗਾਓਂ 'ਚ ਰਹਿੰਦੇ ਹੋ ਤੁਸੀਂ ਨਾ ਦਿਹਾਤੀ ਗਾਓਂ ਜਿਹੜਾ ਫੁੱਲ ਦਿਹਾਤ 'ਚ ਹੈ ਉਹਦੇ ਵਿੱਚ ਫਿਰ ਨਾ ਤੂੰ ਮੈਂ ਇਹ ਗੱਲ ਜ਼ਿਆਦਾ ਚੱਲਦੀ ਹੈ ਤੂੰ ਇਸ ਵਜ੍ਹਾ ਨਾ ਫਿਰ ਕੋਈ ਗੱਲ ਵਿੱਚ ਆ ਵੀ ਜਾਂਦੀ ਹੈ ਅਤੇ ਮਾਜ਼ਰਤ ਹੈ ਅਤੇ ਐਂਦਾ ਐਸੀ ਗੱਲ ਨਹੀਂ ਆਵੇਗੀ ਆਪਣੀਆਂ ਜਿਹੜੀਆਂ ਗਲਤੀਆਂ 'ਤੇ ਅਸੀਂ ਕਾਬੂ ਇਨਸ਼ਾਅੱਲਾ ਤਾਲਾ ਪਾਵਾਂਗੇ ਅਤੇ ਵੈਸੇ ਨਾ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਇਹ ਨਾ ਕਹਿਣਾ ਵੀ ਤੁਸੀਂ ਵੀਡੀਓ ਜਾਣਾ ਅਨਸਬਸਕ੍ਰਾਈਬ ਕਰਕੇ ਤੁਸੀਂ ਅੱਗੇ ਚਲੇ ਜਾਓ ਇਹ ਤਾਂ ਗੱਲ ਮਾੜੀ ਜਾਣਾ ਉਹ ਬਾਬਾ ਚਸ ਕਰਾਤੀ ਜੋ ਮੇਰੇ ਨਾਲ ਤੁਸੀਂ ਨਾ ਅੱਜ ਮੈਨੂੰ ਫੜਾ ਦਿਓ ਮੈਂ ਅੱਜ ਬਣੂੰਗਾ ਮੌਲਾ ਜੱਟ ਹੈ ਲਓ ਜੀ ਲੱਕੜ ਰੱਖਤੀ ਹੈ ਔਰ ਬੋਝੀ ਬਗੋਸ਼ੇ ਤੇ ਕਰ ਲਵਾਂ ਮੈਂ ਬੋਝੇ ਲੁਕਾ ਕੇ ਲਿਆ ਮੈਂ ਰਾਹ 'ਚ ਨਾ ਕਾਂ ਕੂਣ ਪੈ ਜਾਣ ਪਰ ਤੁਹਾਨੂੰ ਪਤਾ ਹੈ ਕਾਂ ਕੂਆ ਵਾ ਅੰਦਰ ਸਾਡੇ ਇਲਾਕੇ 'ਚ ਲਿਆਓ ਮੇਰੇ ਲੈ ਲੈ ਅੱਜ ਇਹ ਨਿਕਲ ਅੱਖ ਦਾ ਆਦੇ ਨਾ ਕਿਤੇ ਵੜ ਗਏ ਉਹ ਨਿਕਲਾ ਬਾਬਾ ਜਿਹੜੇ ਜਿੰਨਾ ਮੈਨੂੰ ਸ਼ੱਕ ਪੈਂਦਾ ਕਿ ਪਹਿਲੇ ਗਲ ਗਏ ਨੇ ਅੰਮੀ ਪਹਿਲੇ ਗਲ ਗਏ ਪਾਣੀ 'ਚ ਰੱਖਣ ਨਾਲੇ ਕਿਉਂਕਿ ਤੁਸੀਂ ਧੁੱਪ 'ਤੇ ਰੱਖ ਕੇ ਗਏ ਸੋ ਨਾ ਤੋ ਇਸ ਵਜ੍ਹਾ ਜੀ ਧੁੱਪ 'ਤੇ ਤਾਂ ਹੀ ਰੱਖ ਹਾਂਜੀ ਫੁੱਲ ਗਏ ਹਾਂਜੀ ਇਹਦੇ ਪਰ ਸਾਲਣ ਵਾਹ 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 ਚਲ ਕੋਨੇ ਆਪ ਪੇਂਡੇ ਵੰਡ ਦੇ ਵਾਂਗੂ 4-5 ਟਕਾ ਪਕਾ ਲਓ ਪਿੰਡ ਤਕਸੀਮ ਕਰ ਦੇ ਅੱਛਾ ਲੈ ਬਈ ਹੁਣ ਮੇਰਾ ਤਾਂ ਨਾ ਕਸੂਰ ਥੋੜ੍ਹੇ ਪਾ ਲਓ ਤੁਹਾਨੂੰ ਕਿੰਨੇ ਕਿਹਾ ਸੀ ਇਹਨੇ ਪਾਓ ਔਰ ਸਾਡਾ ਗੋਸ਼ਤ ਤੁਸੀਂ ਚੈੱਕ ਕਰੋ
ਕਿੰਨੀਆਂ ਬੋਟੀਆਂ ਨੇ? ਦੋ ਅੱਛਾ ਤਿੰਨ ਤੇ ਚਾਰ ਤੇ ਪੰਜ ਪੂਰੀਆਂ ਬੋਟੀਆਂ ਹੈ। ਜਲਦੀ ਜਲਦੀ ਕਰ ਲੋ। ਖਰਬੂਜੇ ਆ ਗਏ, ਮਾਲਟੇ ਆ ਗਏ, ਬਾਹਰ ਸਬਜ਼ੀ ਵਾਲਾ ਵੀ ਆ ਗਿਆ। ਅੰਮੀ ਸਬਜ਼ੀ ਵੀ ਲਿਆ ਕੁਛ ਕਿ ਨਹੀਂ? ਚਲੋ ਅੱਜ ਛੋਲੇ ਖਾਵਾਂਗੇ। ਦਿਖਾਉਣਾ ਕਿ ਅੰਮੀ ਦੀ ਜਿਹੜੀ ਦੁਪੱਟਾ ਹੈ ਨਾ ਉਹ ਕਿਸ ਤਰ੍ਹਾਂ ਪੀਕੋ ਹੋਇਆ ਹੈ। ਜਿੰਨਾ ਪੀਕੋ ਅੰਮੀ ਜਾਨ ਕਰਵਾ ਕੇ ਲਿਆਈ। ਅੰਮੀ ਜਾਨ ਕਿੰਨੇ ਕੁ ਸਾਡੇ ਪੈਸੇ ਲੱਗ ਗਏ ਨੇ? 50 ਰੁਪਏ ਪੂਰਾ ਅੰਮੀ ਦੀ ਚੁਣੀਆਂ ਦੀ ਪੀਕੋ 'ਤੇ ਲੱਗ ਗਏ ਨੇ, ਵੇਖ ਲਓ। ਹੈ ਸੱਚੀ ਗੱਲ ਹੈ ਨਾ? ਚਾਦਰਾਂ ਵੀ ਦੋ ਹੈਗੀਆਂ ਨੇ, ਲਓ ਜੀ ਦੋ ਚਾਦਰਾਂ ਪੂਰੀਆਂ ਆ ਗਈਆਂ। ਇਹ ਚਿਕਨ ਦੀ ਕਿਹਨੂੰ ਕਹਿੰਦੇ? ਚਿਕਨ ਕਿਚਨ ਨਹੀਂ ਪਤਾ, ਚਿਕਨ ਸੱਦਿਆ ਮੈਨੂੰ ਤਾਂ ਇਹਦਾ ਨਾਮ ਵੀ ਸਿੱਧੀ ਤਰ੍ਹਾਂ ਨਹੀਂ ਆਉਂਦਾ। ਮੈਂ ਚਲੋ ਠੋਕ ਦਿੱਤਾ ਜਿਹੜਾ ਵੀ ਹੋਇਆ ਫਿਰ ਨਾਮ। ਅੰਮਾ ਸਾਹਿਬਾਂ ਨੇ ਤਾਂ ਅੱਗ ਜਲਾ ਵੀ ਦਿੱਤੀ ਮਿੰਟੀ। ਹੈਂ ਠੀਕ ਹੋ ਗਿਆ ਜੀ ਸਾਹਿਬ ਜੀ? ਪੂਰਾ ਹੋ ਨਾ ਮੇਰੇ ਕੋਲ ਬੈਠੇ ਕਰੋ, ਤੁਸੀਂ ਮੇਰੇ ਕੋਲ ਬਹਿੰਦੇ ਹੀ ਨਹੀਂ ਹੈਗੇ ਜੀ, ਦੂਰ ਦੂਰ ਫਿਰਦੀ। ਔਰ ਅਦਰਕ ਪਈ ਹੈ ਔਰ ਟਮਾਟਰ ਵੀ ਪਿਆ, ਥੋਮ ਵੀ ਪਿਆ, ਹਰ ਚੀਜ਼ ਆਪਣੇ ਨੇ ਮੌਜੂਦ ਪਈ ਹੈ। ਅਤੇ ਤੁਸੀਂ ਨਾ ਹੁਣ ਜਿਹੜਾ ਅੰਦਰੋਂ ਨਾ ਕੱਢ ਕੇ ਲਿਆ ਹਰ ਚੀਜ਼ 'ਤੇ ਪਕਾ ਲਈ ਹੈ। ਚਲੋ ਇੱਕ ਵਾਰੀ ਜਿਹੜਾ ਸਾਡਾ ਗੋਸ਼ਤ ਉਬਾਲਾ ਖਾ ਲਵੇ ਅਤੇ ਚਨੇ ਵੀ ਇਕੱਠੇ ਪਾ ਦਿੱਤੇ ਨੇ, ਮੈਂ ਕਿਹਾ ਵੀ ਇਕੱਠੇ ਜਿਹਾ ਉਗਲ ਔਰ ਇਕੱਠੇ ਜਿਹੜਾ ਪਾਣੀ ਨਾ ਬਦਲਾ ਲਜ਼ੀਜ਼ਾ ਵਿੱਚ ਛੋਰਾ ਜਿਹਾ ਬਣਦਾ। ਓਏ ਹੋਏ ਗੱਲ ਛੱਡ ਦਿਓ। ਡੁੱਖੀ ਦੇ ਵਿੱਚ ਆ ਗਏ ਛੱਲਾ ਮਈਆ, ਅਤੇ ਮੈਂ ਕਿਹਾ ਵੀ ਮੈਂ ਵੀ ਛੱਲੇ ਜਿਹਾ ਪਾ ਲਵਾਂ। ਮੈਂ ਕਿਹਾ ਵੀ ਚਲੋ 50 ਰੁਪਈਆ ਅੰਮੀ ਦੇ ਖਰਚ ਹੋਇਆ ਔਰ 30 ਰੁਪਏ ਮੇਰੇ ਦੇ ਖਰਚ ਹੋਏ ਨੇ। ਵੇਖ ਲਓ ਮਾਂ ਪੁੱਤਰਾ 70 ਰੁਪਏ ਸਾਡੀ ਸ਼ੋਪਿੰਗ ਹੋ ਕੇ ਆ ਗਈ ਜੇ। ਐਸੀ ਕਿਤੇ ਸ਼ੋਪਿੰਗ ਕੀਤੀ ਅੰਮੀ ਅੱਜ ਤੀਕਰ? ਦੱਸੋ ਮੈਨੂੰ, ਹੈਂ ਐਸੀ ਕਿਤੇ ਸ਼ੋਪਿੰਗ ਕੀਤੀ 70 ਰੁਪਏ 'ਚ? ਕਿਸੇ ਇੰਨੀ ਕਸੀ ਕਰਕੇ ਆਏ ਹਾਂ। ਗੋਸ਼ਤ ਨੂੰ ਉਬਾਲੇ ਆਉਣਾ ਸ਼ੁਰੂ ਹੋ ਗਏ ਨੇ, ਯਾਨੀ ਕਿ ਛੋਲਿਆਂ ਨੂੰ, ਕਿਉਂਕਿ ਜ਼ਿਆਦਾ ਛੋਲੇ ਨੇ ਅਤੇ ਫਿਰ ਛੋਲਿਆਂ ਦਾ ਨਾਮ ਜਿਹੜਾ ਸਹੀ ਰਹੇਗਾ। ਹੈ ਜੱਗਾਂ ਪਿਆ ਛੱਡਦੇ ਨਹੀਂ ਛੋਲੇ। ਸਾਹਿਬਾਂ ਨੂੰ ਪੂਰਾ ਘੰਟਾ ਹੋ ਗਿਆ ਘਰੋਂ ਬਾਹਰ ਨਿਕਲੀ ਨੂੰ, ਅਤੇ ਫਿਰ ਜਿੰਨਾ ਅਸੀਂ ਕੁਛ ਪਿਆਜ਼ ਵਗੈਰਾ ਕੱਟਾ ਕੁੱਟਾਂਗੇ, ਫਿਰ ਜਿੰਨਾ ਵਿੱਚ ਪਾਵਾਂਗੇ ਅਤੇ ਖਾਣਾ ਬਣਾਵਾਂਗੇ ਅਤੇ ਤਿਆਰੀ ਕਰਾਂਗੇ ਇਨਸ਼ਾਅੱਲਾ ਤਾਲਾ। ਕੁਛ ਗਨੇਰੀਆਂ ਵੀ ਲੈਂਦੀਆਂ ਨੇ, ਨਾਲ ਅਮਰੂਦ ਵੀ ਲੈਂਦੇ ਨੇ। ਮੈਂ ਇੱਕ ਅਮਰੂਦ ਹੈ ਅਤੇ 50 ਗਨੇਰੀਆਂ ਨੇ, ਯਾਨੀ ਕਿ 100 ਰੁਪਏ ਦਾ ਫਰੂਟ ਅਸੀਂ ਲੈਂਦਾ, 50 ਦੇ ਅਮਰੂਦ 50 ਦੀ ਗਨੇਰੀ। ਚਲੋ ਜੀ ਹੁਣ ਖਾਂਦੇ ਹਾਂ। ਲੇਕਿਨ ਅੱਜ ਤੀਕਰ ਤਾਂ ਰੋਜ਼ਾ ਹੈਗਾ, ਲੇਕਿਨ ਇਹ ਤੁਸੀਂ ਚੈੱਕ ਕਰੋ, ਮੈਨੂੰ ਤਾਂ ਇਹ ਕਮਾਲ ਲੱਗ ਰਿਹਾ। ਅਤੇ ਨਹੀਂ ਤਾਂ ਮੰਮੀ ਘਰੋਂ ਬਾਹਰ ਨਿਕਲ ਜਾਣਾ ਸੀ, ਮੈਂ ਇਸ ਵਾਰ ਬੈਠਾ, ਕਿਉਂਕਿ ਜਿਹੜੇ ਕੌਵੇ ਨਾ ਇਹ ਸਿਰ ਉੱਤੇ ਕਾਂ ਕਾਂ ਕਰਦੇ ਫਿਰਦੇ ਨੇ, ਅਤੇ ਯਾਮ ਮਲੇ ਉਹਨਾਂ ਨਾਲ, ਅਤੇ ਉਹਨਾਂ ਵਿੱਚ ਮਾਰਨੀ ਚੁੰਗ, ਅਤੇ ਵਿੱਚੋਂ ਜੇ ਨਾ ਹਰ ਕੋਈ ਨਾ ਕੋਈ ਚੀਜ਼ ਲੈ ਕੇ ਅਤੇ ਉੱਡ ਜਾਣਾ ਰਹਿਣਾ ਗੱਦਾ ਰੇੜੀ ਵਾਲਾ, ਇਹਨੂੰ ਕਿਹਾ ਕਿ ਮਿੱਟੀ ਦਾ ਜਿਹੜਾ ਰੇੜਾ ਨਾ ਸੱਟ ਦੇਵੇ। ਲੇਕਿਨ ਹੁਣ ਜਿਹੜਾ ਇਹਦਾ ਦਿਲ ਕੀਤਾ ਤਾਂ ਸੱਟ ਦੇਣਾ, ਲੇਕਿਨ ਨਹੀਂ ਤਾਂ ਨਾ ਸੀ, ਫਿਰ ਅਸੀਂ ਇਹਨੂੰ ਕੀ ਕਹਿ ਸਕਦੇ ਹਾਂ, ਕਿਉਂਕਿ ਚੀਜ਼ ਹੁੰਦੀ ਹੈ ਸਾਡੀ ਚੀਜ਼ ਹੈ ਨਹੀਂ। ਔਰ ਜੀ ਇੱਧਰ ਮੁਰਗੇ ਬੜੀਆਂ ਫਿਰਦੇ ਨੇ, ਮੈਂ ਤੁਹਾਨੂੰ ਦਿਖਾਉਂਦਾ ਐਂ ਵੇਖੋ, ਕੰਮ ਵੇਖੋ ਤੁਸੀਂ, ਵਿੱਚ ਜਿਹੜਾ ਫਿਰਦੀਆਂ ਹੈਗੀਆਂ ਨਾ ਉਹ ਸਾਹਮਣੇ ਫਿਰਦੀਆਂ ਨੇ। ਅਗਰ ਜੇ ਮੈਂ ਨਜ਼ਦੀਕ ਗਿਆ ਤਾਂ ਨਾਗਾ ਮੱਕੀ ਵੜ ਜਾਣਾ, ਵਧੇ ਮੇਰ ਲੱਗ ਜਾਂਦੀਆਂ ਨੇ। ਅਤੇ ਵੈਲਕਮ ਬੈਕ ਹੋ ਗਿਆ ਸਾਰੇ ਭਾਈ ਵੀਰਾਂ ਦਾ, ਔਰ ਮੈਂ ਜਿੰਨਾ ਸੌਂ ਗਿਆ ਤਾਂ ਔਰ ਅਲਹਮਦੁਲਿਲਾ ਜੀ ਹੁਣ ਉੱਠ ਜਾ, ਅਤੇ ਹੁਣ ਜਿਹੜਾ ਵਲਾਗ ਮੈਂ ਕੰਪਲੀਟ ਕਰਨ ਦੀ ਕੋਸ਼ਿਸ਼ ਹੈਗਾ ਮੈਂ, ਹਾਂਜੀ, ਅਤੇ ਹੁਣ ਜਿਹੜਾ ਵਲਾਗ ਕੰਪਲੀਟ ਕਰਨ ਦੀ ਕੋਸ਼ਿਸ਼ 'ਚ ਜਾ ਰਹੀ ਹੈਗਾ ਮੈਂ। ਜੇ ਤੁਹਾਨੂੰ ਦਿਖਾਉਣਾ ਕਿ ਜਿੰਨਾ ਸਾਨੂੰ ਉਬਲੇ ਅਨਮਾਰ ਜਿਹੜੀ ਹੈਗੀ ਉਹਨਾਂ ਦੇ ਨਾਨਕੇ ਸਵੇਰੇ ਨੇ ਆਇਆ, ਇੱਥੇ ਰਹਿੰਦੇ ਨੇ 17 ਚ, ਉਹ ਵੀ ਇੱਥੇ ਰਹਿਆ, ਰੋਚਾਂ ਵੀ ਦਿਵਾਈ ਵੀ ਦੌਲਾਂ ਵੀ।
ਮੈਂ ਕਿਹਾ ਵੀ ਜਿਹੜੇ ਨਾ ਚੌਲ ਔਰ ਨਾਲ ਜਿਹੜੇ ਛੋਲੇ ਸਲਨ ਵਗੈਰਾ ਤੇ ਬੜਾ ਬਿਹਤਰੀਨ ਹੋ ਜਾਵੇਗਾ ਕਿ ਜਿਹੜਾ ਸ਼ੋਰਾ ਵਗੈਰਾ ਨਾ ਉਹ ਨਾਲ ਚਾਵਾਂ ਦੇ ਨਾ ਬਿਹਤਰੀਨ ਖਰੀਦਦਾ ਤੋ ਇਸ ਵਾਰ ਜਿਹੜਾ ਅੰਮੀ ਜਾਣੇ ਨਾ ਦੋਨੋਂ ਚੀਜ਼ਾਂ ਕੰਪਲੀਟ ਕਰ ਰਹੀ ਹੈ ਔਰ ਅਫਤਿਆਰੀ ਵਾਸਤੇ ਨਾ ਅੱਜ ਜਿਵੇਂ ਰਾਤ ਦਾ ਦਿਨ ਵੀ ਹੈ ਨਾਲੇ ਔਰ ਅਫਤਿਆਰੀ ਵਾਸਤੇ ਕੁਛ ਵੈਸੇ ਤੋਂ ਰੋਜ਼ਾ ਅਫਤਿਆਰ ਕਰ ਲਿਆ ਅੰਮੀ ਨੇ ਵੀ ਕਰ ਲਿਆ ਮੈਂ ਵੀ ਕਰ ਲਿਆ ਔਰ ਤੁਹਾਨੂੰ ਦਿਖਾਉਣਾ ਵੀ ਕਿਸ ਤਰ੍ਹਾਂ ਦੇ ਜਿਹੜਾ ਲੁੱਕ ਸਾਡੇ ਚਾਵਲਾਂ ਦੀ ਔਰ ਛੋਲਿਆਂ ਦੀ ਬਣੀ ਹੈਗੀ ਹੈ ਬਲੈਕ ਛੋਲੇ ਔਰ ਬਲੈਕ ਗੋਸ਼ਤ ਉਹ ਪੰਜ ਤਿੰਨ ਬੋਟੀਆਂ ਉੱਤੇ ਹੈਗੀਆਂ ਨੇ ਔਰ ਮੈਂ ਅਤੇ ਅੰਮੀ ਜਾਨ ਅੱਧੋ ਅੱਧ ਕਰਕੇ ਦੋਵੇਂ ਮਾਂ ਪੁੱਤਰ ਜਿਹੜਾ ਆਪਦਾ ਜਿਹੜਾ ਟਾਈਮ ਹੈ ਨਾ ਉਹ ਗੁਜ਼ਾਰਾ ਜਿਹੜਾ ਕਰ ਲੈਂਦੇ ਹੈਗੇ ਹਾਂ ਅੱਜ ਦਾ ਵਿਲਾਗ ਨਾ ਸਾਡਾ ਬਾਹਰ ਹੀ ਹੋ ਗਿਆ ਕਿਉਂ ਮੀ ਹਾਂਜੀ ਤੋ ਵੈਸੇ ਨਾ ਜੀ ਟਾਈਮ ਤਕਰੀਬਨ ਯਾਨੀ ਕਿ ਈਸ਼ਾ ਜਿਹੜੀ ਅਜ਼ਾਨ ਹੈ ਨਾ ਆ ਰਹੀ ਹੈ ਹਾਂਜੀ ਤੋ ਵੈਸੇ ਨਾ ਵਿਲਾਗ ਕਾ ਯਹੀਂ ਪਰ ਐਂਡ ਕਰਤੇ ਹੋਏ ਔਰ ਆਪਣੀ ਵੀਡੀਓ ਕੋ ਇੰਤਜ਼ਾਮ ਤੱਕ ਪਹੁੰਚਾਤੇ ਹੋਏ ਔਰ ਆਪਣਾ ਬਹੁਤ ਸਾਰਾ ਖਿਆਲ ਰੱਖਣਾ ਬਖਤੂ ਦੁਆ ਮੈਂ ਜ਼ਰੂਰ ਜਾ ਰਹੇ ਹਾਂ ਤਦ ਤੱਕ ਲਈ ਅੱਲਾ ਹਾਫਿਜ਼ ਮੇਰਾ ਪੁੱਤਰ ਬੜਾ ਹੀ ਚੰਗਾ ਹੈ ਬਹੁਤ ਅੱਛਾ ਬੀਬਾ ਬੰਦਾ ਹੈ ਮੇਰਾ ਪੁੱਤਰ ਬੜਾ ਸਿਆਣਾ ਹੈ ਸਮਝਦਾਰ ਹੈ ਮੇਰੀ ਬਹੁਤ ਇੱਜ਼ਤ ਇਤਰਾਮ ਕਰਦਾ ਉਹ ਹੁਣ ਪਿੰਡਾਂ 'ਚ ਰਹਿੰਦੇ ਹੋ ਦਿਹਾਤੀ ਲੋਕ ਇਹਦੇ ਨੇ ਕੀ ਕਰ ਰਹੀ ਹੈ ਕੀ ਕਰਦੀ ਪਈ ਹੈ ਔਰ ਮੈਂ ਪੁੱਤਰ ਤਾਂ ਆਖਰ ਦੁਨੀਆਂ ਰਾਜੀ ਹਾਂ ਅੱਲਾ ਨੂੰ ਤੰਦਰੁਸਤੀਆਂ ਦੇਵੇ ਅਤੇ ਅੱਲਾ ਦੀਆਂ ਵੱਡੀਆਂ ਤੋਂ ਵੱਡੀਆਂ ਉਮਰਾਂ ਕਰੇ ਅਤੇ ਅੱਲਾ ਨੂੰ ਬਖਤ ਲਾਵੇ ਚੰਗਾ ਜੀ ਹਾਂਜੀ ਅੱਲਾ ਹਾਫਿਜ਼ ਜੀ ਅੱਲਾ ਸਬਸਕ੍ਰਾਈਬ ਕਰਕੇ ਮੈਨੂੰ ਕੋਈ ਤੁਹਾਨੂੰ ਫਿਰ ਜਾਣਾ ਆਪਣੇ ਵੈਸੇ ਇਹ ਨਹੀਂ ਜਾਣਾ ਆਪ ਲੋਕੋ ਨੇ ਵੈਸੇ ਤੋਂ ਹਜੀਆ ਨੇ ਹਾਂਜੀ ਇਨਸ਼ਾ ਅੱਲਾ ਵੈਸੇ ਜੀ ਅੱਜ ਜਿਹੜਾ ਸੌਂਦੇ ਪਏ ਬਾਹਰ ਕਿਉਂਕਿ ਨਾ ਅੰਦਰ ਜਿਹੜਾ ਸਾਨੂੰ ਮੱਛਰ ਜਿਹੜਾ ਜ਼ਲੀਲ ਕਰ ਲੈਂਦਾ ਔਰ ਜਿਹਨਾਂ ਪੈਰਾਂ ਜਿਹੜਾ ਸ਼ੁਰੂ ਹੋ ਗਈ ਹੈ ਤੋ ਇਸ ਵਿੱਚ ਜਿਹੜਾ ਮੈਂ ਬਲਬ ਦਾ ਸਹਾਰਾ ਲੈ ਕੇ ਵੀਡੀਓ ਬਣਾ ਰਿਹਾ ਤੋ ਵੈਸੇ ਇਲਾਕਾ ਐਂਡ